स्वागत है। ਅੱਜ ਅਸੀਂ ਪੁਰਾਣਾਂ ਦੀਆਂ ਕੁਝ ਕਹਾਣੀਆਂ ਦੀ ਗਹਿਰਾਈ ਨਾਲ ਚਰਚਾ ਕਰਾਂਗੇ। ਹਾਂਜੀ, ਆਮ ਤੌਰ ਤੇ ਜਦੋਂ ਅਸੀਂ ਇਤਿਹਾਸ ਬਾਰੇ ਸੋਚਦੇ ਹਾਂ ਤਾਂ ਰਾਜਿਆਂ, ਯੁੱਧਾਂ ਤੇ ਦੇਵਤਿਆਂ ਦੀਆਂ ਕਹਾਣੀਆਂ ਹੀ ਦਿਮਾਗ ਵਿੱਚ ਆਉਂਦੀਆਂ ਨੇ। ਪਰ ਸਾਡੇ ਧਾਰਮਿਕ ਸਰੋਤ ਜਾਂ ਗ੍ਰੰਥ ਦੱਸਦੇ ਨੇ ਕਿ ਇਹ ਕਹਾਣੀਆਂ ਸਿਰਫ ਘਟਨਾਵਾਂ ਦਾ ਵੇਰਵਾ ਨਹੀਂ, ਸਗੋਂ ਇਹ ਮਨੁੱਖੀ ਚੇਤਨਾ ਦਾ ਇੱਕ ਨਕਸ਼ਾ ਹਨ। ਹਾਂ, ਇੱਕ ਬਹੁਤ ਡੂੰਘੇ ਦਰਸ਼ਨ ਨੂੰ ਸਮਝਾਉਣ ਦਾ ਤਰੀਕਾ, ਜਿਸ ਨੂੰ ਰਿਸ਼ੀਆਂ ਨੇ ਪ੍ਰਤੀਕਾਂ ਰਾਹੀਂ ਸਮਝਾਇਆ ਹੈ। ਤਾਂ ਫਿਰ ਅੱਜ ਦੀ ਚਰਚਾ ਦਾ ਮਕਸਦ ਕੀ ਹੈ? ਦੇਖੋ, ਮਕਸਦ ਸਿਰਫ ਕਹਾਣੀਆਂ ਸੁਣਾਉਣਾ ਨਹੀਂ, ਸਗੋਂ ਉਹਨਾਂ ਦੇ ਪਿੱਛੇ ਛੁਪੇ ਢਾਂਚੇ ਨੂੰ ਸਮਝਣਾ ਹੈ। ਅਸੀਂ ਦੇਖਾਂਗੇ ਕਿ ਜ਼ਿੰਦਗੀ ਜਾਂ ਚੇਤਨਾ ਦਾ ਇੱਕ ਬੁਨਿਆਦੀ ਢਾਂਚਾ ਕੀ ਹੈ, ਫਿਰ ਉਸ ਦੀ ਗਲਤ ਵਰਤੋਂ ਕਿਵੇਂ ਹੁੰਦੀ ਹੈ, ਜਿਸ ਨਾਲ ਸਭ ਕੁਝ ਤਬਾਹ ਹੋ ਜਾਂਦਾ ਹੈ, ਤੇ ਫਿਰ ਉਸ ਨੂੰ ਠੀਕ ਕਿਵੇਂ ਕੀਤਾ ਜਾਂਦਾ ਹੈ। ਇਹ ਸਿਰਫ ਇੱਕ ਐਗਜ਼ਾਮਪਲ ਹੈ ਮਾਈਥੋਲੋਜੀ ਨੂੰ ਐਕਸਪਲੇਨ ਕਰਨ ਦਾ, ਜਾਂ ਕਹੋ ਇੱਕ ਤਰੀਕਾ ਹੈ, ਫਾਰਮੈਟ ਹੈ ਕਿ ਕਿਸ ਤਰ੍ਹਾਂ ਮਾਈਥੋਲੋਜੀ ਨੂੰ ਅਪਲਾਈ ਕੀਤਾ ਜਾਂਦਾ ਹੈ। ਤੇ ਇਸ ਪੂਰੀ ਯਾਤਰਾ ਨੂੰ ਸਮਝਣ ਲਈ ਸਾਡੇ ਕੋਲ 3 ਮੁੱਖ ਪਾਤਰ ਹਨ, ਜਾਂ ਕਹੋ ਕਿ ਕਹਾਣੀਆਂ ਹਨ: ਰਾਜਾ ਪ੍ਰਿਯਵਰਤ, ਰਾਜਾ ਵੇਨ ਅਤੇ ਰਾਜਾ ਪ੍ਰਿਥੂ। ਅਸੀਂ ਸਿਰਫ ਇਹਨਾਂ ਦੀਆਂ ਕਹਾਣੀਆਂ ਨੂੰ ਐਕਸਪਲੇਨ ਕਰਾਂਗੇ ਕਿਉਂਕਿ ਕਹਾਣੀਆਂ ਤੇ ਆਲਰੇਡੀ ਮਾਈਥੋਲੋਜੀ ਵਿੱਚ ਦਰਜ ਹਨ, ਪਰ ਕਿਉਂਕਿ ਉਹਨਾਂ ਨੂੰ ਸਿੱਧੇ ਤੌਰ ਤੇ ਨਹੀਂ ਲਿਖਿਆ ਗਿਆ, ਇਸ ਲਈ ਜੋ ਸ਼ਾਇਦ ਤੁਸੀਂ ਸੁਣਿਆ ਵੀ ਹੋਣ। ਇਸ ਲਈ ਚਲੋ ਇਸ ਨੂੰ ਖੋਲਦੇ ਹਾਂ। ਪਰ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਬਹੁਤ ਜ਼ਰੂਰੀ ਹੈ, ਜਿਵੇਂ ਸਰੋਤਾਂ ਵਿੱਚ ਵੀ ਕਿਹਾ ਗਿਆ ਹੈ ਕਿ ਇਤਿਹਾਸ ਦੀਆਂ ਵੀ ਵੱਖ-ਵੱਖ ਕਿਸਮਾਂ ਹੁੰਦੀਆਂ ਨੇ। ਹਾਂ, ਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਅਸੀਂ ਗਲਤ ਕਹਾਣੀ ਤੇ ਗਲਤ ਫਲਸਫਾ ਲਗਾ ਦੇਵਾਂਗੇ। ਮੋਟੇ ਤੌਰ ਤੇ 4 ਕਿਸਮਾਂ ਦੱਸੀਆਂ ਗਈਆਂ ਨੇ। ਪਹਿਲੀ ਹੈ ਸੰਰਚਨਾਤਮਕ ਮਿਥੋਲੋਜੀ, ਯਾਨੀ ਉਹ ਕਹਾਣੀਆਂ ਜੋ ਸਿਰਫ ਢਾਂਚਾ ਦੱਸਦੀਆਂ ਨੇ, ਇੱਕ ਨਕਸ਼ਾ, ਜਿਵੇਂ ਗੂਗਲ ਮੈਪ। ਬਿਲਕੁਲ ਜਿਵੇਂ ਗੂਗਲ ਮੈਪ ਸਿਰਫ ਰਸਤਾ ਦਿਖਾਉਂਦਾ ਹੈ, ਇਹ ਨਹੀਂ ਦੱਸਦਾ ਕਿ ਤੁਸੀਂ ਚੰਗੇ ਡਰਾਈਵਰ ਹੋ ਜਾਂ ਮਾੜੇ। ਇਹ ਸਿਰਫ ਬਲੂਪ੍ਰਿੰਟ ਹੈ, ਇਸ ਤੇ ਕੋਈ ਨੈਤਿਕ ਫੈਸਲਾ ਨਹੀਂ ਲੈਣਾ। ਦੂਜੀ ਕਿਸਮ ਕਿਹੜੀ ਹੈ? ਦੂਜੀ ਹੈ ਪਰਿਵਰਤਨ ਵਾਲੀ ਮਿਥੋਲੋਜੀ। ਇਹ ਉਹ ਕਹਾਣੀਆਂ ਨੇ ਜਿੱਥੇ ਚੀਜ਼ਾਂ ਗਲਤ ਹੁੰਦੀਆਂ ਨੇ, ਇੱਕ ਪਤਨ ਹੁੰਦਾ ਹੈ ਤੇ ਫਿਰ ਉਸ ਵਿੱਚੋਂ ਇੱਕ ਸੁਧਾਰ ਹੁੰਦਾ ਹੈ, ਜਿਵੇਂ ਰਾਜਾ ਵੇਨ ਤੋਂ ਪ੍ਰਿਥੂ ਦੀ ਯਾਤਰਾ। ਹਾਂ, ਬਿਲਕੁਲ ਉਹੀ। ਤੇ ਇੱਥੇ ਹੀ ਅਸੀਂ ਦਰਸ਼ਨ ਲਾਗੂ ਕਰਦੇ ਹਾਂ, ਇਹ ਸਮਝਣ ਲਈ ਕਿ ਗਲਤੀ ਕੀ ਹੋਈ ਤੇ ਸੁਧਾਰ ਕਿਵੇਂ ਹੋਇਆ। ਤੇ ਤੀਜੀ ਕਿਸਮ ਹੈ ਸੰਕੇਤਿਕ ਮਿਥੋਲੋਜੀ। ਇੱਥੇ ਹਰ ਚੀਜ਼ ਕਿਸੇ ਡੂੰਘੀ ਚੀਜ਼ ਦਾ ਪ੍ਰਤੀਕ ਹੁੰਦੀ ਹੈ, ਜਿਵੇਂ ਧਰਤੀ ਦਾ ਸਿਰਫ ਮਿੱਟੀ ਨਹੀਂ, ਸਗੋਂ ਸਾਡਾ ਸਰੀਰ, ਜਾਂ ਸਾਡਾ ਜੀਵਨ ਖੇਤਰ। ਤੇ ਰਾਜਾ ਦਾ ਸਾਡੀ ਅੰਦਰਲੀ ਚੇਤਨਾ। ਇਹ 3 ਤਾਂ ਸਮਝ ਆਉਂਦੀਆਂ ਨੇ, ਪਰ ਚੌਥੀ ਬਾਰੇ ਕਹਿੰਦੇ ਨੇ ਕਿ ਉੱਥੇ ਸਭ ਕੁਝ ਚੁੱਪ ਹੋ ਜਾਂਦਾ ਹੈ। ਉਹ ਕੀ ਹੈ? ਉਹ ਚੌਥੀ ਹੈ ਅਨੁਭਵੀ ਮਿਥੋਲੋਜੀ। ਇਹ ਉਹ ਅਵਸਥਾ ਹੈ ਜਿੱਥੇ ਕਹਾਣੀਆਂ, ਦਰਸ਼ਨ, ਪ੍ਰਤੀਕ ਸਭ ਪਿੱਛੇ ਰਹਿ ਜਾਂਦੇ ਨੇ। ਇਹ ਸਿਰਫ ਅਨੁਭਵ ਕਰਨ ਵਾਲੀ ਅਵਸਥਾ ਹੈ, ਇਸ ਨੂੰ ਸ਼ਬਦਾਂ ਵਿੱਚ ਨਹੀਂ ਸਮਝਾਇਆ ਜਾ ਸਕਦਾ। ਠੀਕ ਹੈ, ਤਾਂ ਫਿਰ ਆਓ ਰਾਜਾ ਪ੍ਰਿਯਵਰਤ ਨਾਲ ਸ਼ੁਰੂ ਕਰਦੇ ਹਾਂ। ਸਰੋਤ ਕਹਿੰਦੇ ਨੇ ਕਿ ਉਹ ਕੋਈ ਆਮ ਰਾਜਾ ਨਹੀਂ ਸੀ, ਉਹ ਇੱਕ ਅੰਦਰੂਨੀ ਆਰਕੀਟੈਕਟ ਸੀ। ਉਸ ਦਾ ਕੰਮ ਰਾਜ ਕਰਨਾ ਨਹੀਂ, ਸਗੋਂ ਜੀਵਨ ਨੂੰ ਇੱਕ ਵਿਵਸਥਾ, ਇੱਕ ਢਾਂਚਾ ਦੇਣਾ ਸੀ। ਤੇ ਉਸ ਦੀ ਕਹਾਣੀ ਪਹਿਲੀ ਕਿਸਮ ਦੀ ਹੈ, ਯਾਨੀ ਸੰਰਚਨਾਤਮਕ। ਇਸ ਲਈ ਜੇ ਅਸੀਂ ਉਸ ਦੇ ਕੰਮਾਂ ਤੇ ਨੈਤਿਕ ਫੈਸਲਾ ਲੈਣ ਲੱਗ ਪਏ ਤਾਂ ਸਾਡਾ ਤਰੀਕਾ ਹੀ ਗਲਤ ਹੋ ਜਾਏਗਾ। ਪਹਿਲਾਂ ਨਕਸ਼ਾ ਸਮਝਣਾ ਜ਼ਰੂਰੀ ਹੈ। ਤਾਂ ਇਹ ਨਕਸ਼ਾ ਬਣਦਾ ਕਿਵੇਂ ਹੈ? ਕਹਾਣੀ ਬਹੁਤ ਕਮਾਲ ਦੀ ਹੈ। ਪ੍ਰਿਯਵਰਤ ਦੇਖਦਾ ਹੈ ਕਿ ਸੂਰਜ ਚੜ੍ਹਨ ਤੇ ਧਰਤੀ ਦਾ ਅੱਧਾ ਹਿੱਸਾ ਰੋਸ਼ਨ ਹੁੰਦਾ ਹੈ ਤੇ ਅੱਧਾ ਹਨੇਰੇ ਵਿੱਚ, ਤੇ ਉਸ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਕਿ ਕੋਈ ਵੀ ਖੇਤਰ ਵਿਵਸਥਾ ਤੋਂ ਬਾਹਰ ਰਹੇ। ਉਸ ਦੇ ਲਈ ਹਨੇਰਾ ਕੋਈ ਬੁਰੀ ਚੀਜ਼ ਨਹੀਂ ਸੀ। ਹਨੇਰਾ ਸਿਰਫ ਇੱਕ ਅਨਵਿਵਸਥਿਤ ਖੇਤਰ ਸੀ, ਇੱਕ ਸੰਭਾਵਨਾ ਜਿਸ ਨੂੰ ਅਜੇ ਕੋਈ ਰੂਪ ਨਹੀਂ ਦਿੱਤਾ ਗਿਆ ਸੀ। ਇਸ ਲਈ ਉਹ ਆਪਣੇ ਰੱਥ ਤੇ ਸਵਾਰ ਹੋ ਕੇ ਸੂਰਜ ਦੇ ਰੱਥ ਦੇ ਪਿੱਛੇ ਚੱਲ ਪੈਂਦਾ ਹੈ, ਤੇ ਉਹ ਸੂਰਜ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦਾ ਹੈ। ਉਹ ਸਿਰਫ ਉਸ ਦੀ ਗਤੀ ਨਾਲ ਆਪਣੀ ਗਤੀ ਮਿਲਾ ਲੈਂਦਾ ਹੈ, ਉਸ ਦੇ ਬਰਾਬਰ ਚੱਲਦਾ ਹੈ। ਤੇ ਜਦੋਂ ਉਹ 7 ਵਾਰ ਧਰਤੀ ਦਾ ਚੱਕਰ ਲਗਾਉਂਦਾ ਹੈ ਤਾਂ ਉਸ ਦੇ ਰੱਥ ਦੇ ਪਹੀਏ ਦੇ ਨਿਸ਼ਾਨ ਧਰਤੀ ਤੇ 7 ਸਮੁੰਦਰ ਅਤੇ 7 ਦੀਪ ਬਣਾ ਦਿੰਦੇ ਹਨ। ਇਹ ਬਹੁਤ ਗਹਿਰਾ ਪ੍ਰਤੀਕ ਹੈ। ਇਹ 7 ਦੀਪ ਜੀਵਨ ਦੇ ਵੱਖ-ਵੱਖ ਖੇਤਰ ਨੇ, ਜਿਵੇਂ ਕੇਂਦਰ ਵਿੱਚ ਜੰਬੂ ਦੀਪ, ਜਿਸ ਨੂੰ ਕਰਮ ਭੂਮੀ ਕਹਿੰਦੇ ਨੇ, ਜਿੱਥੇ ਅਸੀਂ ਕੰਮ ਕਰਦੇ ਹਾਂ। ਫਿਰ ਪਲਕਸ਼ਾ ਦੀਪ, ਜੋ ਵਿਸਤਾਰ ਦਾ ਖੇਤਰ ਹੈ। ਫਿਰ ਸ਼ਾਲਮਲੀ ਦੀਪ, ਇੱਥੇ ਸ਼ਕਤੀ ਵੱਧਦੀ ਹੈ। ਫਿਰ ਕੁਸ਼ ਦੀਪ, ਜੋ ਸੰਤੁਲਨ ਦਾ ਖੇਤਰ ਹੈ। ਫਿਰ ਕੌਂਚ, ਸ਼ਾਂਕ, ਪੁਸ਼ਕਰ ਆਦਿ। ਇਹ ਵੱਖ-ਵੱਖ ਦੇਸ਼ ਨਹੀਂ, ਸਾਡੀ ਆਪਣੀ ਜ਼ਿੰਦਗੀ ਦੇ ਵੱਖ-ਵੱਖ ਪਹਿਲੂ ਹਨ। ਤਾਂ ਫਿਰ 7 ਸਮੁੰਦਰ ਕੀ ਹਨ? ਆਮ ਤੌਰ ਤੇ ਤਾਂ ਸਮੁੰਦਰ ਨੂੰ ਇੱਕ ਰੁਕਾਵਟ ਮੰਨਿਆ ਜਾਂਦਾ ਹੈ, ਪਰ ਇਹੀ ਇਸ ਕਹਾਣੀ ਦਾ ਸਭ ਤੋਂ ਮਹੱਤਵਪੂਰਨ ਨੁਕਤਾ ਹੈ। ਇੱਥੇ 7 ਸਮੁੰਦਰ ਰੁਕਾਵਟਾਂ ਨਹੀਂ, ਬਲਕਿ ਹੱਦਾਂ ਹਨ, ਬਾਉਂਡਰੀਜ਼। ਉਹ ਇਹ ਯਕੀਨੀ ਬਣਾਉਂਦੇ ਨੇ ਕਿ ਹਰ ਖੇਤਰ ਆਪਣੀ ਸੀਮਾ ਵਿੱਚ ਰਹੇ। ਜੰਬੂ ਦੀਪ ਦਾ ਕੰਮ ਪਲਕਸ਼ਾ ਦੀਪ ਵਿੱਚ ਨਾ ਰਲ ਜਾਵੇ। ਬਿਨਾਂ ਹੱਦਾਂ ਦੇ ਤਾਂ ਸਭ ਕੁਝ ਖਿਲਰ ਜਾਵੇਗਾ। ਜਿਵੇਂ ਸਰੀਰ ਵਿੱਚ ਹਰ ਅੰਗ ਦੀ ਆਪਣੀ ਥਾਂ ਹੁੰਦੀ ਹੈ, ਜੇ ਦਿਲ ਫੇਫੜਿਆਂ ਦੀ
ਥਾਂ ਤੇ ਆ ਜਾਏ ਤਾਂ ਸਿਸਟਮ ਖਤਮ। ਤਾਂ ਦੀਪ ਖੇਤਰ ਨੇ ਤੇ ਸਮੁੰਦਰ ਉਹਨਾਂ ਨੂੰ ਸਹੀ ਥਾਂ ਤੇ ਰੱਖਣ ਵਾਲੀਆਂ ਸੀਮਾਵਾਂ। ਇਹ ਪ੍ਰਿਆਵਰਤ ਦਾ ਬਣਾਇਆ ਜੀਵਨ ਦਾ ਨਕਸ਼ਾ। ਤਾਂ ਪ੍ਰਿਆਵਰਤ ਨੇ ਇੱਕ ਸੰਪੂਰਨ ਨਕਸ਼ਾ ਤਿਆਰ ਕਰ ਦਿੱਤਾ। ਪਰ ਫਿਰ ਸਵਾਲ ਉੱਠਦਾ ਹੈ ਕਿ ਜੇ ਨਕਸ਼ਾ ਇੰਨਾ ਵਧੀਆ ਹੈ ਤਾਂ ਕੋਈ ਗੁੰਮ ਕਿਵੇਂ ਹੋ ਸਕਦਾ ਹੈ? ਹਾਂ, ਤੇ ਇੱਥੇ ਹੀ ਇਹ ਰਾਜਾ ਵੇਨ ਦੀ ਕਹਾਣੀ ਆਉਂਦੀ ਹੈ। ਉਸ ਦੇ ਰਾਜ ਵਿੱਚ ਧਰਤੀ ਬੰਜਰ ਹੋ ਜਾਂਦੀ ਹੈ, ਯੱਗ ਬੰਦ ਹੋ ਜਾਂਦੇ ਨੇ, ਹਰ ਪਾਸੇ ਹਾਹਾਕਾਰ ਮਚ ਜਾਂਦੀ ਹੈ। ਇਹ ਇੱਕ ਪੂਰਾ ਸਿਸਟਮ ਫੇਲਿਅਰ ਹੈ, ਸਿਸਟਮ ਕ੍ਰੈਸ਼। ਹੁਣ ਅਸੀਂ ਪਰਿਵਰਤਨ ਵਾਲੀ ਮਿਥੋਲੋਜੀ ਤੇ ਖੇਤਰ ਵਿੱਚ ਆ ਗਏ ਹਾਂ ਤੇ ਇੱਥੇ ਅਸੀਂ ਦਰਸ਼ਨ ਦੀ ਵਰਤੋਂ ਕਰਕੇ ਸਮਝਾਂਗੇ ਕਿ ਇਹ ਸਿਸਟਮ ਫੇਲ ਕਿਉਂ ਹੋਇਆ। ਜਿਹੜੇ 6 ਮੁੱਖ ਦਰਸ਼ਨ ਨੇ ਉਹਨਾਂ ਦੀ ਮਦਦ ਨਾਲ। ਆਓ ਇੱਕ ਇੱਕ ਕਰਕੇ ਦੇਖੀਏ। ਪਹਿਲਾ ਹੈ ਸਾਂਖਿਆ ਦਰਸ਼ਨ। ਸਾਂਖਿਆ ਦਰਸ਼ਨ ਕਹਿੰਦਾ ਹੈ ਕਿ ਦੁਨੀਆ ਵਿੱਚ ਸਾਰੀਆਂ ਸਮੱਸਿਆਵਾਂ ਦੀ ਜੜ ਗਲਤ ਪਹਿਚਾਣ ਹੈ। ਗਲਤ ਪਹਿਚਾਣ ਮਤਲਬ ਦੋ ਤੱਤਵ ਹਨ, ਪੁਰਸ਼ ਯਾਨੀ ਸ਼ੁੱਧ ਚੇਤਨਾ ਦੇਖਣ ਵਾਲਾ ਤੇ ਪ੍ਰਕਿਰਤੀ ਯਾਨੀ ਸਰੀਰ, ਮਨ, ਸੰਸਾਰ। ਸਮੱਸਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਚੇਤਨਾ ਆਪਣੇ ਆਪ ਨੂੰ ਸਰੀਰ ਸਮਝਣ ਲੱਗ ਪੈਂਦੀ ਹੈ ਤੇ ਰਾਜਾ ਵੇਨ ਇਹੀ ਗਲਤੀ ਕਰਦਾ। ਉਹ ਕਹਿੰਦਾ ਮੈਂ ਹੀ ਭੋਗਤਾ ਹਾਂ, ਬਿਲਕੁਲ ਜਿਵੇਂ ਇੱਕ ਡਰਾਈਵਰ ਆਪਣੇ ਆਪ ਨੂੰ ਕਾਰ ਹੀ ਸਮਝਣ ਲੱਗ ਪਵੇ। ਕਾਰ ਦੇ ਸਕ੍ਰੈਚ ਨੂੰ ਆਪਣਾ ਜ਼ਖਮ ਸਮਝੇ। ਉਹ ਭੁੱਲ ਜਾਂਦਾ ਹੈ ਕਿ ਉਹ ਡਰਾਈਵਰ ਹੈ, ਕਾਰ ਤਾਂ ਸਿਰਫ ਇੱਕ ਸਾਧਨ ਹੈ। ਹੁਣ ਦੂਜਾ ਦਰਸ਼ਨ, ਯੋਗ ਦਰਸ਼ਨ। ਯੋਗ ਦਰਸ਼ਨ ਊਰਜਾ ਦੇ ਪ੍ਰਵਾਹ ਦੀ ਗੱਲ ਕਰਦਾ ਹੈ। ਇਹ ਕਹਿੰਦਾ ਹੈ ਕਿ ਵੇਨ ਦੀ ਸਾਰੀ ਊਰਜਾ, ਸਾਰਾ ਪ੍ਰਾਣ ਹੇਠਾਂ ਵੱਲ ਵਹਿ ਰਿਹਾ, ਸਿਰਫ ਇੰਦਰੀਆਂ ਦੇ ਭੋਗਾਂ ਵੱਲ। ਤੇ ਜਦੋਂ ਉਹ ਸਾਰੀ ਊਰਜਾ ਇੱਕੋ ਪਾਸੇ ਜਾਵੇਗੀ ਤਾਂ ਸਿਸਟਮ ਤਾਂ ਥੱਕੇਗਾ ਹੀ, ਖਾਲੀ ਹੋ ਜਾਏਗਾ। ਧਰਤੀ ਦਾ ਬੰਜਰ ਹੋਣਾ ਇਸੇ ਊਰਜਾ ਦੇ ਖਾਤਮੇ ਦਾ ਪ੍ਰਤੀਕ ਹੈ, ਜਿਵੇਂ ਫੋਨ ਦੀ ਸਾਰੀ ਬੈਟਰੀ ਇੱਕ ਗੇਮ ਤੇ ਖਰਚ ਹੋ ਜਾਵੇ। ਇਹ ਬਿਲਕੁਲ ਸਹੀ ਉਦਾਹਰਣ ਹੈ। ਤੀਜਾ ਦਰਸ਼ਨ, ਵਿਸ਼ੇਸ਼ਿਕ ਦਰਸ਼ਨ। ਇਸ ਨੂੰ ਸਿਸਟਮ ਦੀ ਗਲਤ ਵਰਤੋਂ ਕਹਿੰਦਾ ਹੈ। ਵੇਨ ਇੱਕ ਅਜਿਹਾ ਆਪਰੇਟਰ ਹੈ ਜਿਸ ਨੇ ਮੈਨੂਅਲ ਨਹੀਂ ਪੜ੍ਹਿਆ, ਮਤਲਬ ਉਹ ਮਸ਼ੀਨ ਨੂੰ ਓਵਰਲੋਡ ਕਰ ਰਿਹਾ ਹੈ ਤੇ ਉਸ ਦੀ ਸਾਂਭ ਸੰਭਾਲ ਵੀ ਨਹੀਂ ਕਰ ਰਿਹਾ। ਨਤੀਜਾ ਮਸ਼ੀਨ ਦਾ ਟੁੱਟ ਜਾਣਾ। ਅਗਲਾ ਹੈ ਨਿਆਇ ਦਰਸ਼ਨ। ਇਹ ਕਾਰਨ ਤੇ ਨਤੀਜੇ ਦੀ ਗੱਲ ਕਰਦਾ ਹੈ। ਨਿਆਇ ਬਹੁਤ ਹੀ ਤਰਕਪੂਰਨ ਹੈ। ਇਹ ਕਹਿੰਦਾ ਹੈ ਜੇ ਨਤੀਜਾ ਬੁਰਾ ਹੈ ਤਾਂ ਕਾਰਨ ਵੀ ਗਲਤ ਹੋਵੇਗਾ। ਇੱਥੇ ਨਤੀਜਾ ਹੈ ਦੁੱਖ ਤੇ ਬੰਜਰਤਾ, ਤਾਂ ਕਾਰਨ ਹੋਇਆ ਵੇਨ ਦਾ ਅਹੰਕਾਰ ਤੇ ਉਸ ਦੀ ਜ਼ਿੰਮੇਵਾਰੀ ਦੀ ਘਾਟ। ਨਤੀਜਾ ਨਹੀਂ ਮਿਲਦਾ। ਅਗਲਾ ਹੈ ਮੀਮਾਂਸਾ ਦਰਸ਼ਨ। ਕਹਾਣੀ ਵਿੱਚ ਲਿਖਿਆ ਹੈ ਕਿ ਵੇਨ ਨੇ ਰਾਜ ਵਿੱਚ ਯੱਗ ਬੰਦ ਕਰ ਦਿੱਤੇ, ਯਾਨੀ ਉਹਦੇ ਰਾਜ ਵਿੱਚ ਯੱਗ ਬੰਦ ਹੋ ਗਏ ਸਨ। ਤੇ ਯੱਗ ਦਾ ਅਸਲ ਮਤਲਬ ਹੈ ਸਿਸਟਮ ਨੂੰ ਵਾਪਸ ਦੇਣਾ। ਬਿਲਕੁਲ ਉਹ ਧਰਤੀ ਤੋਂ ਸਭ ਕੁਝ ਲੈ ਰਿਹਾ ਹੈ ਪਰ ਉਸ ਨੂੰ ਪੋਸ਼ਣ ਵਾਪਸ ਨਹੀਂ ਦੇ ਰਿਹਾ। ਜਿਵੇਂ ਬੈਂਕ ਖਾਤੇ ਵਿੱਚੋਂ ਸਿਰਫ ਪੈਸੇ ਕਢਾਉਂਦੇ ਰਹਿਣਾ ਤੇ ਕਦੇ ਜਮ੍ਹਾਂ ਨਾ ਕਰਾਉਣਾ, ਖਾਤਾ ਤਾਂ ਖਾਲੀ ਹੋਵੇਗਾ ਹੀ। ਮੀਮਾਂਸਾ ਅਨੁਸਾਰ ਜਿੱਥੇ ਵਿਧੀ ਟੁੱਟਦੀ ਹੈ ਉੱਥੇ ਫਲ ਰੁਕ ਜਾਂਦਾ ਹੈ। ਤੇ ਆਖਰੀ ਦਰਸ਼ਨ ਹੈ ਵੇਦਾਂਤ ਦਰਸ਼ਨ। ਵੇਦਾਂਤ ਕਹਿੰਦਾ ਹੈ ਕਿ ਸਭ ਤੋਂ ਵੱਡਾ ਭਰਮ ਹੈ ਕਰਤਾ ਹੋਣ ਦਾ ਭਰਮ। ਮੈਂ ਕਰਦਾ ਹਾਂ ਦੀ ਭਾਵਨਾ। ਵੇਨ ਇਸੇ ਭਰਮ ਵਿੱਚ ਫਸਿਆ ਹੋਇਆ ਹੈ। ਉਹ ਕੋਈ ਦੁਸ਼ਟ ਨਹੀਂ, ਸਗੋਂ ਸਿਰਫ ਅਗਿਆਨ ਵਿੱਚ ਗੁਆਚਿਆ ਹੋਇਆ ਹੈ। ਫਿਰ 6 ਨਜ਼ਰੀਏ ਤਾਂ ਸੱਚਮੁੱਚ ਸਥਿਤੀ ਨੂੰ ਬਹੁਤ ਸਾਫ਼ ਕਰ ਦਿੰਦੇ ਨੇ। ਪਰ ਕਹਾਣੀ ਅੱਗੇ ਦੱਸਦੀ ਹੈ ਕਿ ਰਿਸ਼ੀਆਂ ਨੇ ਵੇਨ ਨੂੰ ਮਾਰ ਦਿੱਤਾ। ਇਹ ਮਾਰ ਦੇਣਾ ਸ਼ਬਦ, ਇਹ ਹਿੰਸਾ ਲੱਗਦਾ ਹੈ, ਪਰ ਇੱਥੇ ਰਿਸ਼ੀ ਸੱਚ ਦੀ ਹਾਜ਼ਰੀ ਦਾ ਪ੍ਰਤੀਕ ਹਨ। ਜਿਵੇਂ ਰੋਸ਼ਨੀ ਦੇ ਆਉਣ ਤੇ ਹਨੇਰਾ ਆਪਣੇ ਆਪ ਖਤਮ ਹੋ ਜਾਂਦਾ ਹੈ, ਲੜਦਾ ਨਹੀਂ, ਠੀਕ ਇਸੇ ਤਰ੍ਹਾਂ ਸੱਚ ਦੀ ਹਾਜ਼ਰੀ ਵਿੱਚ ਵੇਨ ਦੀ ਅਗਿਆਨੀ ਅਵਸਥਾ ਟਿਕ ਨਹੀਂ ਸਕੀ। ਬਿਲਕੁਲ ਇਹ ਉਸ ਗਲਤ ਅਵਸਥਾ ਦੀ ਮੌਤ ਹੈ। ਇਸ ਤੋਂ ਬਾਅਦ ਜੋ ਹੁੰਦਾ ਹੈ ਉਹ ਹੋਰ ਵੀ ਅਜੀਬ ਹੈ। ਉਸ ਦੀ ਦੇਹ ਦਾ ਮੰਥਨ ਕੀਤਾ ਜਾਂਦਾ ਹੈ। ਪਹਿਲਾਂ ਹੇਠਲੇ ਭਾਗ ਦਾ, ਜਿਸ ਵਿੱਚੋਂ ਇੱਕ ਕਾਲਾ ਵਿਗੜਿਆ ਹੋਇਆ ਜੀਵ ਨਿਕਲਦਾ ਹੈ। ਇਹ ਬਹੁਤ ਹੀ ਪ੍ਰਤੀਕਾਤਮਕ ਹੈ। ਸਰੀਰ ਦਾ ਹੇਠਲਾ ਭਾਗ ਸਾਡੀਆਂ ਪਸ਼ੂ ਬਿਰਤੀਆਂ ਦੇ ਤੇ ਅਵਚੇਤਨ ਦੀਆਂ ਆਦਤਾਂ ਦਾ ਪ੍ਰਤੀਕ ਹੈ। ਉਹ ਕਾਲਾ ਜੀਵ ਵੇਨ ਦੇ ਅੰਦਰ ਦਾ ਹੀ ਅਗਿਆਨ, ਡਰ ਤੇ ਲਾਲਚ ਹੈ। ਜੋ ਬਾਹਰ ਕਥਾ ਦੱਸ ਰਹੀ ਹੈ ਕਿ ਉੱਚੀ ਅਵਸਥਾ ਵਿੱਚ ਜਾਣ ਤੋਂ ਪਹਿਲਾਂ ਆਪਣੇ ਅੰਦਰ ਦੇ ਹਨੇਰੇ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਤੱਕ ਇਹ ਸਫਾਈ ਨਹੀਂ ਹੁੰਦੀ ਤਦ ਤੱਕ ਸੁਧਾਰ ਸੰਭਵ ਨਹੀਂ, ਤੇ ਜਦੋਂ ਇਹ ਸਫਾਈ ਹੋ ਜਾਂਦੀ ਹੈ ਫਿਰ ਉੱਪਰਲੇ ਭਾਗ ਦਾ ਮੰਥਨ ਹੁੰਦਾ ਤੇ ਉਸ ਵਿੱਚੋਂ ਰਾਜਾ ਪ੍ਰਿਥੂ ਦਾ ਜਨਮ ਹੁੰਦਾ ਹੈ। ਤੇ ਸਮਝਣ ਵਾਲੀ ਗੱਲ ਇਹ ਹੈ ਕਿ ਪ੍ਰਿਥੂ ਕੋਈ ਨਵਾਂ ਵਿਅਕਤੀ ਨਹੀਂ ਹੈ। ਉਹ ਉਸੇ ਸਿਸਟਮ ਦੀ ਜਾਗੀ ਹੋਈ ਸਹੀ ਸੰਤੁਲਿਤ ਅਵਸਥਾ ਹੈ। ਬਿਲਕੁਲ ਵੇਨ ਹੈ ਗਲਤ ਚੱਲ ਰਿਹਾ ਸਿਸਟਮ ਤੇ ਪ੍ਰਿਥੂ ਹੈ ਉਹੀ ਸਿਸਟਮ ਜਦੋਂ ਸਹੀ ਚੱਲਦਾ ਹੈ। ਪ੍ਰਿਥੂ ਦੇ ਆਉਣ ਤੇ ਧਰਤੀ ਤਾਂ ਬੰਜਰ ਹੀ ਸੀ, ਪਰ ਉਹ ਧਰਤੀ ਨੂੰ ਗਾਂ ਬਣਾ ਕੇ ਦੋਹਦਾ ਹੈ, ਯਾਨੀ ਸ਼ੋਸ਼ਣ ਦੀ ਬਜਾਏ ਸਹਿਯੋਗ। ਇਹ ਬਹੁਤ ਹੀ ਢੁਕਵੀਂ ਗੱਲ ਹੈ ਅੱਜ ਦੇ ਸਮੇਂ ਲਈ। ਦੋਹਣਾ ਇੱਕ ਸੰਤੁਲਿਤ ਵਿਧੀ ਹੈ ਜਿਸ ਵਿੱਚ 4 ਚੀਜ਼ਾਂ ਜ਼ਰੂਰੀ ਹਨ। ਕਿਹੜੀਆਂ 4? ਇੱਕ ਗਾਂ ਯਾਨੀ ਸਰੋਤ, ਇੱਕ ਵੱਛਾ ਯਾਨੀ ਸਹੀ ਉਦੇਸ਼, ਇੱਕ
ਦੋਹਣ ਵਾਲਾ ਯਾਨੀ ਸੰਚਾਲਕ, ਤੇ ਇੱਕ ਭਾਂਡਾ ਯਾਨੀ ਸਮਰੱਥਾ। ਤੇ ਪ੍ਰਿਥੂ ਇਹ ਚਾਰੇ ਚੀਜ਼ਾਂ ਨੂੰ ਸਹੀ ਢੰਗ ਨਾਲ ਇਕੱਠਾ ਕਰਦਾ ਹੈ। ਤਾਂ ਜਿਵੇਂ ਅਸੀਂ ਵੇਨ ਦੀ ਅਸਫਲਤਾ ਨੂੰ 6 ਦਰਸ਼ਨਾਂ ਨਾਲ ਸਮਝਿਆ, ਉਸੇ ਤਰ੍ਹਾਂ ਪ੍ਰਿਥੂ ਦੀ ਸਫਲਤਾ ਨੂੰ ਵੀ ਦੇਖ ਸਕਦੇ ਹਾਂ। ਹਾਂ, ਹੁਣ ਉਹੀ 6 ਦਰਸ਼ਨ ਸਾਨੂੰ ਸਫਲਤਾ ਦਾ ਰਾਜ ਦੱਸਣਗੇ। ਸਾਂਖਿਆ ਦਰਸ਼ਨ ਅਨੁਸਾਰ ਹੁਣ ਪਹਿਚਾਨ ਸਹੀ ਹੋ ਗਈ ਹੈ। ਪ੍ਰਿਥੂ ਜਾਣਦਾ ਹੈ ਕਿ ਉਹ ਡਰਾਈਵਰ ਹੈ, ਕਾਰ ਨਹੀਂ। ਉਹ ਸਾਖਸ਼ੀ ਭਾਵ ਵਿੱਚ ਹੈ। ਯੋਗ ਦੇ ਨਜ਼ਰੀਏ ਤੋਂ ਹੁਣ ਊਰਜਾ ਦਾ ਸੰਤੁਲਨ ਹੈ। ਊਰਜਾ ਸ਼ਾਂਤ ਵਹਿ ਰਹੀ ਹੈ ਤੇ ਵਿਸ਼ੇਸ਼ਿਕ ਦੇ ਹਿਸਾਬ ਨਾਲ ਉਹ ਹੁਣ ਇੱਕ ਵਧੀਆ ਆਪਰੇਟਰ ਹੈ। ਇੱਕ ਸਿਖਲਾਈ ਪ੍ਰਾਪਤ ਸੰਚਾਲਕ ਜਿਸ ਨੇ ਮੈਨੂਅਲ ਪੜ੍ਹਿਆ ਹੋਇਆ ਹੈ, ਉਹ ਸਿਸਟਮ ਜਾਣਦਾ ਹੈ ਤੇ ਨਿਆਂ ਕਹਿੰਦਾ ਹੈ ਕਿ ਸਬੂਤ ਨਤੀਜਿਆਂ ਵਿੱਚ ਹੈ। ਹਾਂ, ਉਸ ਦੇ ਰਾਜ ਵਿੱਚ ਖੁਸ਼ਹਾਲੀ ਤੇ ਸ਼ਾਂਤੀ ਹੈ, ਜੋ ਸਾਬਿਤ ਕਰਦਾ ਹੈ ਕਿ ਵਿਧੀ ਸਹੀ ਹੈ। ਮੀਮਾਂਸਾ ਅਨੁਸਾਰ ਉਹ ਸਹੀ ਵਿਧੀ ਤੇ ਅਨੁਸ਼ਾਸਨ ਦਾ ਪਾਲਨ ਕਰ ਰਿਹਾ ਹੈ। ਯੱਗ ਦੁਬਾਰਾ ਸ਼ੁਰੂ ਹੋ ਗਏ ਨੇ। ਉਹ ਸਿਸਟਮ ਨੂੰ ਵਾਪਸ ਦੇ ਰਿਹਾ ਹੈ ਤੇ ਵਿਧਾਨ, ਸਭ ਤੋਂ ਅਹਿਮ ਵਿਧਾਨ ਅਨੁਸਾਰ ਕਰਤਾ ਦਾ ਭਰਮ ਖਤਮ ਹੋ ਗਿਆ ਹੈ। ਮੈਂ ਕਰਦਾ ਹਾਂ ਦੀ ਥਾਂ ਮੇਰੇ ਰਾਹੀਂ ਹੋ ਰਿਹਾ ਹੈ, ਇਹੀ ਭਾਵਨਾ ਹੈ। ਇਹ ਤਾਂ ਇੱਕ ਸੰਪੂਰਨ ਅਵਸਥਾ ਲੱਗਦੀ ਹੈ ਕਿ ਯਾਤਰਾ ਇੱਥੇ ਖਤਮ ਹੋ ਜਾਂਦੀ ਹੈ। ਦੇਖੋ, ਦਰਸ਼ਨ ਦੀ ਯਾਤਰਾ ਇੱਥੇ ਪੂਰੀ ਹੋ ਜਾਂਦੀ ਹੈ, ਪਰ ਇਸ ਤੋਂ ਅੱਗੇ ਇੱਕ ਹੋਰ ਅਵਸਥਾ ਹੈ ਜਿਸ ਨੂੰ ਬ੍ਰਹਮ ਗਿਆਨ ਕਿਹਾ ਜਾਂਦਾ ਹੈ। ਇਹ ਕੋਈ ਨਵੀਂ ਪ੍ਰਾਪਤੀ ਨਹੀਂ, ਇਹ ਉਹ ਪਲ ਹੈ ਜਿੱਥੇ ਜਾਣਨ ਵਾਲਾ ਖੁਦ ਗਾਇਬ ਹੋ ਜਾਂਦਾ ਹੈ, ਸਿਰਫ ਹੋਣਾ ਬਚਦਾ ਹੈ। ਤਾਂ ਕਿ ਇਸ ਦਾ ਮਤਲਬ ਸੰਸਾਰ ਨੂੰ ਛੱਡ ਦੇਣਾ ਹੈ, ਸੰਨਿਆਸ ਲੈ ਲੈਣਾ? ਬਿਲਕੁਲ ਨਹੀਂ, ਇਹ ਤਾਂ ਗਲਤਫਹਿਮੀ ਹੈ। ਇਸ ਦਾ ਅਹਿਮ ਫਲ ਹੈ ਜੀਵਨ ਮੁਕਤ ਦੀ ਅਵਸਥਾ ਨੂੰ ਪ੍ਰਾਪਤ ਕਰਨਾ। ਜਿਉਂਦਿਆਂ ਜੀ ਮੁਕਤ, ਜਿਉਂਦਿਆਂ ਜੀ ਮੁਕਤ। ਹਾਂ, ਅਜਿਹਾ ਮਨੁੱਖ ਸੰਸਾਰ ਵਿੱਚ ਰਹਿੰਦਾ ਹੈ, ਆਪਣੇ ਸਾਰੇ ਕਰਮ ਕਰਦਾ ਹੈ, ਪਰ ਸੰਸਾਰ ਉਸ ਨੂੰ ਬੰਨ੍ਹ ਨਹੀਂ ਸਕਦਾ। ਉਹ ਪਾਣੀ ਵਿੱਚ ਕਮਲ ਦੇ ਫੁੱਲ ਵਾਂਗ ਰਹਿੰਦਾ ਹੈ। ਬਿਲਕੁਲ ਦੁਨੀਆ ਦੀ ਨਜ਼ਰ ਵਿੱਚ ਉਹ ਇੱਕ ਆਮ ਇਨਸਾਨ ਹੈ, ਪਰ ਅੰਦਰੋਂ ਉਹ ਪੂਰੀ ਸ੍ਰਿਸ਼ਟੀ ਨਾਲ ਇੱਕ ਹੁੰਦਾ ਹੈ। ਇਹ ਇੱਕ ਬਹੁਤ ਹੀ ਗਹਿਰੀ ਗੱਲ ਹੈ। ਹਾਂ, ਇਸੇ ਲਈ ਗੁਰਬਾਣੀ ਵਿੱਚ ਕਿਹਾ ਗਿਆ ਹੈ, ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ। ਉਸ ਦੀ ਅਵਸਥਾ ਨੂੰ ਸਿਰਫ ਉਹ ਜਾਣ ਸਕਦਾ ਹੈ ਜੋ ਉਸ ਅਵਸਥਾ ਵਿੱਚ ਹੈ। ਤਾਂ ਅੱਜ ਦੀ ਚਰਚਾ ਸਾਨੂੰ ਇੱਕ ਸਫ਼ਰ ਤੇ ਲੈ ਗਈ। ਪ੍ਰਿਆਵਰਤ ਦੇ ਨਕਸ਼ੇ ਤੋਂ ਸ਼ੁਰੂ ਕਰਕੇ ਵੇਨ ਦੀ ਗਲਤ ਵਰਤੋਂ ਰਾਹੀਂ ਪ੍ਰਿਥੂ ਦੇ ਸਹੀ ਸੰਚਾਲਨ ਤੱਕ, ਤੇ ਅੰਤ ਵਿੱਚ ਉਸ ਅਵਸਥਾ ਤੇ ਪਹੁੰਚੇ ਜਿੱਥੇ ਸਾਰੇ ਸਵਾਲ ਚੁੱਪ ਹੋ ਜਾਂਦੇ ਹਨ। ਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਹ ਯਾਤਰਾ ਕੁਝ ਨਵਾਂ ਬਣਨ ਲਈ ਨਹੀਂ ਸੀ। ਵੇਨ ਦੇ ਅੰਦਰ ਹੀ ਪ੍ਰਿਥੂ ਛੁਪਿਆ ਹੋਇਆ ਸੀ। ਇਹ ਤਾਂ ਸਿਰਫ ਗਲਤਫਹਿਮੀਆਂ ਦੀਆਂ ਪਰਤਾਂ ਨੂੰ ਹਟਾਉਣ ਲਈ ਸੀ। ਹਾਂ, ਉਹ ਸੱਚ ਨੂੰ ਦੇਖਣ ਲਈ ਜੋ ਪਹਿਲਾਂ ਤੋਂ ਹੀ ਸਾਡੇ ਅੰਦਰ ਮੌਜੂਦ ਹੈ। ਇਸ ਚਰਚਾ ਤੋਂ ਬਾਅਦ ਸੋਚਣ ਲਈ ਇੱਕ ਸਵਾਲ ਇਹ ਹੈ ਕਿ ਕਿਆ ਅਸਲ ਅਧਿਆਤਮਿਕ ਕੰਮ ਹੋਰ ਗਿਆਨ ਹਾਸਲ ਕਰਨਾ ਹੈ, ਜਾਂ ਉਹਨਾਂ ਭਰਮਾਂ ਨੂੰ ਤੋੜਨਾ ਹੈ ਜੋ ਸਾਨੂੰ ਉਸ ਅਸਲੀਅਤ ਨੂੰ ਦੇਖਣ ਤੋਂ ਰੋਕਦੇ ਹਨ ਜੋ ਸਾਡੇ ਸਾਹਮਣੇ ਹੀ ਹੈ।